ਪੰਜਾਬ ਦੇ ਵਿੱਚ ਕੱਲ ਪੰਚਾਇਤੀ ਚੋਣਾਂ ਸੀ ਅਤੇ ਇਸ ਚੋਣਾਂ ਦੇ ਵਿਚਾਲੇ ਮੋਗਾ ਤੋਂ ਖਬਰ ਸਾਹਮਣੇ ਆਈ ਸੀ ਜਿੱਥੇ ਕਿ ਪਿੰਡ ਬਾਗਾ ਪੁਰਾਣਾ 'ਚ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ ਸੀ ਜਿਸ ਨੂੰ ਲੈ ਕੇ ਪਿੰਡ ਦੇ ਵਿੱਚ ਪੰਚਾਇਤੀ ਚੋਣ ਰੱਦ ਕਰ ਦਿੱਤੀ ਗਈ ਸੀ ਅਤੇ ਉਮੀਦਵਾਰਾਂ 'ਤੇ ਬੂਥ ਕੈਪਚਰ ਕਰਨ ਦੇ ਜੋ ਇਲਜ਼ਾਮ ਨੇ ਉਹ ਵੀ ਲੱਗੇ ਸੀ ਜਿਸ ਤੋਂ ਬਾਅਦ ਫਾਇਰਿੰਗ ਹੋਈ ਅਤੇ ਫਾਇਰਿੰਗ ਤੋਂ ਬਾਅਦ ਜੋ ਚੋਣ ਹੈ ਉਹ ਰੱਦ ਕਰ ਦਿੱਤੀ ਗਈ ਸੀ ਅਤੇ ਅੱਜ ਜੋ ਪਿੰਡ ਦੇ ਵਿੱਚ ਬੂਥ ਨੰਬਰ 118 ਅਤੇ 119 'ਤੇ ਦੁਬਾਰਾ ਤੋਂ ਜੋ ਪੰਚਾਇਤੀ ਚੋਣ ਹੈ ਉਹ ਕਰਵਾਈ ਗਈ ਹੈ। ਲੋਕ ਜੋ ਨੇ ਵੋਟ ਪਾਉਣ ਦੇ ਲਈ ਆਪਣੇ ਲੋਕਤੰਤਰ ਦੇ ਸੰਵਿਧਾਨਕ ਹੱਕ ਦਾ ਇਸਤੇਮਾਲ ਕਰਨ ਦੇ ਲਈ ਪੋਲਿੰਗ ਬੂਥ ਵਿਖੇ ਪਹੁੰਚੇ ਹੋਏ ਨੇ ਅਤੇ ਉਹਨਾਂ ਦੇ ਵੱਲੋਂ ਆਪਣੀ ਵੋਟ ਭੁਗਤਾਈ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਮੋਗਾ ਦੇ ਪਿੰਡ ਬਾਗਾ ਪੁਰਾਣਾ 'ਚ ਫਾਇਰਿੰਗ ਦੀ ਘਟਨਾ ਵਾਪਰੀ ਸੀ ਜਿਸ ਕਰਕੇ ਪਿੰਡ 'ਚ ਪੰਚਾਇਤੀ ਚੋਣ ਰੱਦ ਕਰ ਦਿੱਤੀ ਗਈ ਸੀ, ਪਰ ਹੁਣ ਅੱਜ ਅਮਨ ਸ਼ਾਂਤੀ ਦੇ ਨਾਲ ਚੋਣ ਦੁਬਾਰਾ ਕਰਵਾਈ ਜਾ ਰਹੀ ਹੈ। ਕੜੇ ਸੁਰੱਖਿਆ ਦੇ ਪ੍ਰਬੰਧ ਜੋ ਹੈ ਉਹ ਕੀਤੇ ਗਏ ਨੇ ਅਤੇ ਲੋਕ ਆਪਣਾ ਵੋਟ ਦੇ ਹੱਕ ਦਾ ਇਸਤੇਮਾਲ ਕਰਨ ਦੇ ਲਈ ਪੋਲਿੰਗ ਬੂਥ ਵਿਖੇ ਪਹੁੰਚ ਰਹੇ ਹਨ। ਪੰਜਾਬ ਦੇ ਵਿੱਚ ਕੱਲ੍ਹ ਪੰਚਾਇਤੀ ਚੋਣਾਂ ਸੀ ਅਤੇ ਇਸ ਚੋਣਾਂ ਦੇ ਵਿਚਾਲੇ ਮੋਗਾ ਤੋਂ ਖਬਰ ਸਾਹਮਣੇ ਆਈ ਸੀ ਜਿੱਥੇ ਕਿ ਪਿੰਡ ਬਾਗਾ ਪੁਰਾਣਾ 'ਚ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ ਸੀ ਜਿਸ ਨੂੰ ਲੈ ਕੇ ਪਿੰਡ ਦੇ ਵਿੱਚ ਪੰਚਾਇਤੀ ਚੋਣ ਰੱਦ ਕਰ ਦਿੱਤੀ ਗਈ ਸੀ ਅਤੇ ਉਮੀਦਵਾਰਾਂ 'ਤੇ ਬੂਥ ਕੈਪਚਰ ਕਰਨ ਦੇ ਜੋ ਇਲਜ਼ਾਮ ਨੇ ਉਹ ਵੀ ਲੱਗੇ ਸੀ ਜਿਸ ਤੋਂ ਬਾਅਦ ਫਾਇਰਿੰਗ ਹੋਈ ਅਤੇ ਫਾਇਰਿੰਗ ਤੋਂ ਬਾਅਦ ਜੋ ਚੋਣ ਹੈ ਉਹ ਰੱਦ ਕਰ ਦਿੱਤੀ ਗਈ ਸੀ ਅਤੇ ਅੱਜ ਜੋ ਪਿੰਡ ਦੇ ਵਿੱਚ ਬੂਥ ਨੰਬਰ 118 ਅਤੇ 119 'ਤੇ ਦੁਬਾਰਾ ਤੋਂ ਜੋ ਪੰਚਾਇਤੀ ਚੋਣ ਹੈ ਉਹ ਕਰਵਾਈ ਗਈ ਹੈ। ਲੋਕ ਜੋ ਨੇ ਵੋਟ ਪਾਉਣ ਦੇ ਲਈ ਆਪਣੇ ਲੋਕਤੰਤਰ ਦੇ ਸੰਵਿਧਾਨਕ ਹੱਕ ਦਾ ਇਸਤੇਮਾਲ ਕਰਨ ਦੇ ਲਈ ਪੋਲਿੰਗ ਬੂਥ ਵਿਖੇ ਪਹੁੰਚੇ ਹੋਏ ਨੇ ਅਤੇ ਉਹਨਾਂ ਦੇ ਵੱਲੋਂ ਆਪਣੀ ਵੋਟ ਭੁਗਤਾਈ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਮੋਗਾ ਦੇ ਪਿੰਡ ਬਾਗਾ ਪੁਰਾਣਾ 'ਚ ਫਾਇਰਿੰਗ ਦੀ ਘਟਨਾ ਵਾਪਰੀ ਸੀ ਜਿਸ ਕਰਕੇ ਪਿੰਡ 'ਚ ਪੰਚਾਇਤੀ ਚੋਣ ਰੱਦ ਕਰ ਦਿੱਤੀ ਗਈ ਸੀ, ਪਰ ਹੁਣ ਅੱਜ ਅਮਨ ਸ਼ਾਂਤੀ ਦੇ ਨਾਲ ਚੋਣ ਦੁਬਾਰਾ ਕਰਵਾਈ ਜਾ ਰਹੀ ਹੈ। ਕੜੇ ਸੁਰੱਖਿਆ ਦੇ ਪ੍ਰਬੰਧ ਜੋ ਹੈ ਉਹ ਕੀਤੇ ਗਏ ਨੇ ਅਤੇ ਲੋਕ ਆਪਣਾ ਵੋਟ ਦੇ ਹੱਕ ਦਾ ਇਸਤੇਮਾਲ ਕਰਨ ਦੇ ਲਈ ਪੋਲਿੰਗ ਬੂਥ ਵਿਖੇ ਪਹੁੰਚ ਰਹੇ ਹਨ।